अज एक बहुत वड्डा घोटाला दिल्ली गुरुद्वारा कमेटी का सामने आया। मैं बाकी सवाल सारे जवाब देंगा जो आज जनरल हाउस होया है, लेकिन मैं समझदा कि एक बहुत इंपॉर्टेंट चीज़ जिहड़ी है वह गुरुद्वारा कमेटी का घपला सामने आया, जिहदे विच मनजिंदर सिंह सिरसा दिल्ली के पूरे कमेटी के अहुदेदार भावें कालका होवे भावें कोई होवे और अवतार सिंह हित इन्हां दी साठ गांठ दे नाल दिल्ली सिख गुरुद्वारा प्रबंधक कमेटी की प्रॉपर्टी खुरद बुरद कर दिता गया और उहदा मैं तुहाडे सामने पढ़ के सुनावांगा। एक ऐसा स्कूल जिहड़ा हरिनगर दे विच सीगा, ओ स्कूल जिस दी पेमेंट गुरुद्वारा कमेटी ने कीती सी और जथेदार अवतार सिंह हित ने चोरी मोरी दे नाल अपने नाँ ते ओ प्रॉपर्टी दे विच रसीद अपने नाँ करवा ली सी और ओ जिहड़ी रसीद अपने नाँ कराई ओ मसला कोर्ट कचहरी च गया, अखीर अकाल तख्त साहब कोल गया और अकाल तख्त साहब दे जथेदार साहब भाई रणजीत सिंह जिहड़े 17 वरे जेल कट्टी है 14 वरे जेल कट्टी है वो जथेदार सन, इस स्कूल नू वापस हित कोलों गुरद्वारा कमेटी नू दवाया गया सीगा और हित नू कहा गया सीगा कि इस नू कुछ पेमेंट दिती जावे, लेकिन मौजूदा कमेटी उस वेले कहा कि हित साबित करे कि उन्हें पैसे कितों लाए ने, गुरद्वारा कमेटी के नाँ ते जगह मिल रही होवे DDA कोलों गवर्नर कोलों और तुसी अपने नाँ ते रसीद करा जाओ। मैं समझदा इदा जथेदार संतोख सिंह ने इंडिया गेट स्कूल लिया, हेमकुंड स्कूल लिया, 12 एकड़ जमीन बसंत विहार च है, पंजाबी बाग है, फिर एक दी पर्ची मेरे ना होनी चाहिए सी, एक दे मेरे भरा दे ना होनी चाहिए सी। यह जी मैं चिट्ठी हुण तुहानू देण जा रहा, जिहड़ी चिट्ठी मैं तुहानू पढ़ के सुनाना वा, हिसाब मंगया गया कि 2 करोड़ रुपया GTBIT तो उस स्कूल च गया, उहदा हिसाब दिता जाए। वो हिसाब की चिट्ठी का जवाब कौन लिख रहा? सुखदीप सिंह। सुखदीप सिंह तो कौन लिखवा रहा? जथेदार अवतार सिंह हित। की लिखवा रहा मैं पढ़ के सुनाना, वो एड्रैस कर रहा CLO जिहड़ा चीफ लॉ ऑफिसर दिल्ली गुरुद्वारा कमेटी का, रिप्लाई टू ईमेल डेटेड 4/2/2020 रिगार्डिंग डॉक्यूमेंट्स रिक्वायर्ड ऑन एम्बेजलमेंट ऑफ DSGMC फंड्स बाय मैंबरस। हुण उहदा जवाब की लिख रहा? वो लिख रहा है दिल्ली कमेटी नूं, लिख रहा है प्रिंसीपल तो लिखवाई जा रही है, विद रेफरेंस टू योर लैटर डेटेड 4/2/2020 दी अंडरसाइंड अप्राइज यू दैट गुरु हर कृष्ण पब्लिक स्कूल MS ब्लॉक हरिनगर न्यू दिल्ली 64 इज अ प्राइवेट स्कूल रनिंग अंडर दी एजिज ऑफ सुखो खालसा प्राइमरी एजुकेशनल सोसाइटी B307 हरिनगर और दिल्ली दी एंड लैंड मेजरिंग 2.99 एकड़, 2.3 एकड़ जिहड़ी तकरीबन जमीन है उहदी किन्नी कीमत है जी? 450। जे 3 लाख रुपए एकड़ दी गज दी ला दवां ते तकरीबन 450 करोड़ दी जमीन बनदी है। ओ की लिख रहा है? दी लैंड मेजरिंग 2.99 एकड़ वॉज अलाउड टू अवर सोसाइटी बाय दिल्ली बाय DDA इन 1981। उसने अकाल तख्त की धज्जियां उड़ातियां, उसने दिल्ली गुरुद्वारा कमेटी की मालकीयत दी धज्जियां उड़ातियां और उसने आख्या कि यह जमीन जिहड़ी है यह सोसाइटी की है, यह साड़ी है दिल्ली। अगले पहरे सुनो की लिख रहा, यह ध्यान नाल, जे किसी नूं हिंदी का तर्जमा चाहिए होगा वह भी मैं बोल देंगा। अगले पहरे चो लिख लिया, यू आर रिक्वेस्टेड नॉट टू इंटरफेयर इन द इंटरनल मैटर्स ऑफ अवर स्कूल एंड रस्टेन यूर सैल्फ। धमकी दे रहा कि अपने आप से काबू रखो, रस्टेन यूर सैल्फ एंड DSGMC उन्होंने भी लिख रहा जो चिट्ठी लिख रहा और दिल्ली कमेटी भी कह रहा कि अपने पर काबू रखो एंड यू रस्टेन योर सैल्फ एंड DSGMC इन एनी वे इंटरफेयरिंग इन द मैनेजमेंट और एडमिनिस्ट्रेशन ऑफ सुखो खालसा पब्लिक जरा स्कूल हैगा। As a school is any sort of interference by any other body then other than the school management is illegal and utter violation of Delhi School Education Act। मैं समझदा वा कि इस तो वड्डा कपला कोई नहीं हो सकता, जेड़ा एडी पड्डी लड़ाई लड़ी होवे। लड़ाई किन्ने लड़ी सी? लड़ाई लड़ी सी चौधरी बसंत सिंह ने, लड़ाई लड़ी सीगी इंद्रपाल सिंह खालसा ने, लड़ाई लड़ी सी असी जेड़े बैठे हाँ डॉक्टर जसपाल सिंह ने लड़ाई लड़ी सीगी और अज जेड़ा अकाल तख्त तो फैसला होकर हित साहब ने भांडे मांजे सी, हित साहब ने भांडे मांजे सी इस स्कूल नू वापस देने तो बाद
अज इस स्कूल वापस दे दिता गया है। हित साहब नूं क्यों दे दिता गया उहदा कारण सुन लो। सौदा यह होया मनजिंदर सिंह सरसे ते कालके दा कि हित साहब तुहानूं तुहाडा स्कूल दे दिंदे आ, मैनूं प्रधान ते इहनूं जनरल सैकटरी बना दिओ। तुसीं एक सौदे पिछे करोड़ां रुपए की जायदाद स्कूल की खटाई च पाती, ये जाएगा नहीं, छित्तर मार मार के वापस ले आवांगे। ये कोई जमीन गुरद्वारा कमेटी की नहीं लै सकेगा। मैं समझदा कि इस तो वड्डा कपला नहीं हो सकता। ये चिट्ठी की कॉपी जिहड़ा भी तुहाडे कोलो चाहे वह लै सकता है। और हुण असीं अपने इशूज़ ते आ जाइए। सब तो पहले अज दे जनरल हाउस दे विच जो कुछ होया उत्थे एक एक करके कागज़ पढ़ते चले गए और कागज़ की अद्धी इनफॉर्मेशन, क्योंकि जे पूरे कागज़ प्रोवाइड नहीं करोगे जवाब कौन देगा। लेकिन कुछ ना कुछ साढ़े को इनफॉर्मेशन बाहरों आई जिदे जवाब साढ़े मैंबर सभा ने उत्थे दिते, भावें सार चमन सिंह सीगे भावें सार हरजीत सिंह सीगे। मैं कहना इन्होंने 51 लाख की गल की, 51 लाख की सीधी यह बैंक स्टेटमेंट है। 51 लाख फॉरन करंसी का आता और बैंक के डिपॉजिट हों और बैंक के पै बैंक के किसी ने नहीं क्ढ़िया। 51 लाख रुपया बैंक की एक्सिस बैंक की तुसी डिटेल लै सकते हो। कहते हैं जी बैंक चो पैसा कढ़ के गलत पर्ची बनाती। जिहड़ा 51 लाख गया वह दमदमी टकसाल नूं गया, कार सेवा वास्ते गया। और बाबा जिहड़े अपने ने हरनाम सिंह जी उन्हां दे बयान भी ने। दूजी गल आज करोल एक आर टी आई, हाँ ये सब्जी की आर टी आई जी, ये मैनू कहिंदे ने कि मनजीत सिंह ने घोटाला कर दिता जी, ये 10 लाख सब्जी चो खा गया जी, ये फलाना खा गया, कुछ कागज़ मैं इहो जिहे भी देखे ने। ये 4,93,00,000 की सब्जी, 4,93,00,000 ध्यान ना सुन लेना जी, 4,93,00,000 की सब्जी। और ये सब्जी जिहड़ी है सिर्फ 5 महीनों च लई गई, 4,93,00,000 की सब्जी 5 महीनों च लई लई। और मैं बार बार बोल रहा मैं 6 साल प्रधान रहा, 6 सालों 5 करोड़ की सब्जी नहीं खरीदी गई। और सरसा जी और हरमीत जी की कह रहे ने, वो लिख रहे ने कोई घोटाला नहीं होया। इंक्वायरी कमेटी बड़ी सी, हरमीत सिंह कालके ने बनाई सी, इंक्वायरी कमेटी ने रिपोर्ट दी कि इतने केस दर्ज किया जाए, कोर्ट च केस भी दर्ज किया गया। लेकिन वो आखते ना असी कोई किसी छेराफेरी हुई है, ना कोई घोटाला होया, और असी उसनू क्लीन चिट दिंदे आ। मैं समझदा वा कि ये एडे वड्डे वड्डे कपलियां ते मिट्टी पा रहे ने, कपले कर रहे ने, स्कूल वेचते पए ने, ते ये अपनी गल्लां तो किवें मुकर सकते ने। करोल बाग प्रॉपर्टी, ये करोल बाग की प्रॉपर्टी कहिंदे ने जी कि ये मनजीत सिंह ने खुर्द बुर्द कर दिती है, ये मनजीत सिंह ने रल के खा ली है। ये केस जिहड़ा छोटी कोर्ट तो लैके वड्डी कोर्ट तक असी हारे हाँ। ये हारे इसलिए हाँ कि जिस माता ने प्रॉपर्टी दिती उहदे कोल अपना अख्तियार सी, अपने हिस्से की प्रॉपर्टी दे सकती सी, अपने बच्चों की नहीं दे सकती सी। अखीर बहुत वड्डे वकील हाई कोर्ट दे ਉਹ ਵਿੱਚ ਪਏ ਔਰ ਉਹਨਾਂ ਨੇ ਜਿਹੜਾ ਫੈਸਲਾ ਕੀਤਾ, ਨਹੀਂ ਤਾਂ ਗੁਰਦੁਆਰਾ ਕਮੇਟੀ ਦੇ ਉੱਤੇ 52 ਲੱਖ ਰੁਪਏ ਦਾ ਜੁਰਮਾਨਾ ਲੱਗ ਗਿਆ ਸੀ, ਕੋਰਟ ਫੀਸ ਅਲੱਗ ਲੱਗਣੀ ਸੀਗੀ, ਇਹ ਸਾਰਾ ਕੁਛ ਹੋਇਆ। ਸਰਸਾ ਜੀ ਕਹਿੰਦੇ ਮਨਜੀਤ ਸਿੰਘ ਕਰ ਗਿਆ, ਇਹ ਮੈਂ ਉਹਦੇ ਸਰਸੇ ਦੇ ਦਸਤਖਤ ਦਿਖਾਉਣਾ ਚਾਹੁੰਦਾ ਵਾਂ। ਇਹ ਮਨਜਿੰਦਰ ਸਿੰਘ ਸਰਸਾ ਦੇ 2 ਜਗ੍ਹਾ ਦਸਤਖਤ ਨੇ, ਇਹ ਦਸਤਖਤਾਂ ਦੇ ਉੱਤੇ ਆਥੋਰਾਈਜ਼ ਕਰ ਰਿਹਾ ਜਨਰਲ ਮੈਨੇਜਰ ਨੂੰ, ਤੂੰ ਕੋਰਟ ਦੇ ਵਿੱਚ ਜਾ ਕੇ ਇਸ ਕੇਸ ਦੀ ਪੈਰਵਾਈ ਕਰਨੀ ਹੈ। ये मनजिंदर सिंह सरसा के दस्तखत ने, ये कागज़ भी तुसी लै सकते हो। तो मनजीत सिंह कल्ला तुसी आज सारी कार्रवाई मनजीत सिंह ते कीती है, और मनजीत सिंह दे जिन्ने तू कपले दे निशा इल्ज़ाम लाए ने, जनरल मैं जनरल सैकटरी तू है, जेड़े भी खर्चे होंदे ने, ये ध्यान नाल सुनियो। गुरुद्वारे का सिस्टम की है, गुरुद्वारे का सिस्टम यह है कि जेड़े जनरल सैकटरी हुंदा है वो एग्जैक्टिव मीटिंग बुलाता और एग्जैक्टिव मीटिंग का एजेंडा भेजता। ये सारे एजेंडे भेज के भेजे सार मनजिंदर सिंह सिरसा, तुसी एग्जैक्टिव मीटिंग तुसी बुलाई, मीटिंग तुसी प्रोसीड कीती, उहदे विच सारे तुहाडे दस्तखत ने और तुहाडे उहनां दी कार्रवाई दे उत्ते भी दस्तखत ने। उस वेले चोरी नहीं हुई, हुण आ चोरी क्यों हुई, अपने साइना तो किदां मुकर सकदे हो। ये जवाब लै लो करोलबाग वाली प्रॉपर्टी का। फतेह टीवी दे उत्ते एक बहुत वड्डा कपला कहिंदा कहता मेरे किसी ने जाली साइन करते ने, इस कमरे च जिन्ने बैठे ने किसी ने माँ का दुध पीता है कि दिल्ली कमेटी के कोई जाली साइन मनजिंदर सिंह सिरसे से कर जाएगा।
ਦੂਜੀ ਗੱਲ, ਇਹ ਤਕਰੀਬਨ ਡੇਢ ਸਾਲ ਕੰਮ ਚੱਲਿਆ। ਜੇ ਤੇਰੇ ਕਿਸੇ ਨੇ ਜਾਲੀ ਸਾਈਨ ਕਰ ਦਿੱਤੇ, ਤੂੰ ਬੋਲਿਆ ਕਿਉਂ ਨਹੀਂ, FIR ਕਿਉਂ ਨਹੀਂ ਕਰਾਈ ਉਦੋਂ, ਤੂੰ ਉਦੋਂ ਐਗਜੈਕਟਿਵ ਦੇ ਵਿੱਚ ਪਾਸ ਕਿਉਂ ਕੀਤਾ? ਤੇਰੇ ਸਾਈਨਾਂ ਦੇ ਨਾਲ ਉਹਨਾਂ ਨੂੰ ਚੈੱਕ ਗਏ ਨੇ। ਜਦੋਂ ਸਾਈਨ ਕੀਤੇ, ਚੈੱਕ 'ਤੇ ਲਿਖਿਆ ਹੋਏਗਾ ਨਾ ਕਿ ਇਹਦੀ ਸੈਂਕਸ਼ਨ ਹੋਈ ਹੈ, ਸੈਂਕਸ਼ਨ 'ਤੇ ਤੇਰੇ ਸਾਈਨ ਨੇ, ਉਦੋਂ ਕਿਉਂ ਨਹੀਂ ਬੋਲਿਆ? ਇਹ ਥੱਲੇ ਇਹ ਛੋਟੇ ਜਿਹੇ ਸਾਈਨ ਦੇਖੋ, ਇਹ ਬੇਦੀ ਦਾ ਕੀ ਨਾਂ ਹੈ, ਹਰਜੀਤ ਸਿੰਘ ਬੇਦੀ, ਐਡਵਾਈਜ਼ਰ ਹੈ ਉਹਦਾ ਹਰਜੀਤ ਸਿੰਘ ਬੇਦੀ। ਇਹ ਪਹਿਲੇ ਹਰਜੀਤ ਸਿੰਘ ਬੇਦੀ ਓਕੇ ਦੀ, ਇਹ ਦੇਖੋ ਜੀ ਧਿਆਨ ਨਾਲ, ਜਗਤਾਰ ਜੀ ਉਹਨੇ ਦੇਖੋ, ਇਹ ਥੱਲੇ ਮੋਹਰ ਲਾਈ ਹੈ ਐਡਵਾਈਜ਼ਰ ਟੂ ਜਨਰਲ ਸੈਕਟਰੀ, ਉਹਦੇ ਬਾਅਦ ਇਹ ਸਾਈਨ। ਜਾਂ ਤਾਂ ਤੂੰ ਆਪਣੀ ਮੋਹਰ ਆਪ ਲਾਤੀ, ਗਲਤ ਸਾਈਨ ਕੀਤੇ ਨੇ ਹਰਜੀਤ ਬੇਦੀ ਨੇ ਲਾਏ ਨੇ, ਇਹ ਤਾਂ ਇਹ ਬੜਾ ਵੱਡਾ ਫਰੋਡ ਤੁਸੀਂ ਕੀਤਾ, ਅਤੇ ਨਾ ਕਿਹਦਾ ਲਾ ਰਹੇ ਹੋ, ਮਨਜੀਤ ਸਿੰਘ ਦਾ ਹੈ? ਔਰ ਤੁਸੀਂ ਆਖਦੇ ਹੋ ਕਿ ਮਨਜੀਤ ਸਿੰਘ ਘਪਲੇ ਕਰ ਗਿਆ, ਇੱਕ ਇੱਕ ਦਾ ਜਵਾਬ ਦਿਆਂਗਾ ਤੁਹਾਨੂੰ ਮੈਂ। ਔਰ ਜਿਹਨੂੰ ਇਹ ਫੋਟੋ ਕਾਪੀ ਜਿਹੜੀ ਇਹਨੇ ਦਿੱਤੀ ਨਾ ਸਾਨੂੰ ਭੇਜੀ, ਇਹ ਪੇਜ ਮੋੜ ਕੇ ਭੇਜੀ ਹੈ ਕਿ ਥੱਲੋ ਹਰਜੀਤ ਬੇਦੀ ਦੇ ਸਾਈਨ ਨਾ, ਲੇਕਿਨ ਸਾਡੇ ਕੋਲ ਕਲਰਡ ਕਾਪੀ ਪਈ ਹੈ ਇਹਦੀ। ਇਹ ਦੇਖੋ, ਇਹ ਇਹ ਇੱਦਾਂ ਮੋੜ ਕੇ ਇਹਨੇ ਸਾਰਿਆਂ ਨੂੰ ਭੇਜੀ ਕਿ ਹਰਜੀਤ ਬੇਦੀ ਦੇ ਸਾਈਨ ਨਾ, ਉਹ ਕਹਿੰਦਾ ਮੇਰੇ ਦਸਖਤ ਹੈ ਨਹੀਂ ਗੇ। ਤੇਰੇ ਤੋਂ ਵੱਡਾ ਤਾਂ ਚੋਰ ਜੰਮਿਆ ਨਹੀਂ, ਜਿਹਨੇ ਇਲੈਕਸ਼ਨਾਂ ਦੇ ਵਿੱਚ ਗੁਰਦੁਆਰਾ ਕਮੇਟੀ ਸਾਰੀ ਵਰਤ ਦਿੱਤੀ ਹੋਵੇ, 28-28 ਲੱਖ ਦੀ ਫਿਲਮਾਂ ਦਿਖਾਈਆਂ ਹੋਣ। ਮੈਂ ਪੁੱਛਣਾ ਚਾਹੁੰਦਾ ਕਿ ਤੇਰਾ ਉਹ ਖਾਸ ਹੈਗਾ ਵਿੱਕੀ ਮਾਨ, ਉਹ 25 ਲੱਖ ਰੁਪਇਆ ਕੈਸ਼ ਲੈ ਕੇ ਗਿਆ ਸੀ ਬਠਿੰਡੇ ਇਲੈਕਸ਼ਨ 'ਚ, ਉਹ ਕਿਹੜੇ ਖਾਤੇ 'ਚ ਪਾਇਆ? 15 ਲੱਖ ਰੁਪਇਆ ਲੈ ਕੇ ਗਿਆ ਸੀ ਤੇਰਾ PA, ਉਹ ਕਿਹੜੇ ਖਾਤੇ 'ਚ ਪਾਇਆ? ਇਹ 40 ਲੱਖ ਰੁਪਇਆ ਬਠਿੰਡੇ ਕਿਉਂ ਗਿਆ ਸੀ? ਬਠਿੰਡੇ ਜਾ ਕੇ ਤੁਸੀਂ ਚੈੱਕ ਕਿਉਂ ਵੰਡੇ ਸੀ ਮੰਦਰਾਂ ਨੂੰ ਅਤੇ ਮਸਜਿਦਾਂ ਨੂੰ? ਵੋਟਾਂ ਲੈਣ ਵਾਸਤੇ ਦਿੱਲੀ ਕਮੇਟੀ ਦਾ ਕੰਮ ਸੀਗਾ? ਮੈਂ ਇਹਨਾਂ ਨੂੰ ਇਹ ਸਾਰੇ ਗੱਲ ਪੁੱਛਣਾ ਚਾਹੁੰਦਾ। ਇਹ ਨੌਰਥ ਐਵਨਿਊ 'ਚ ਸਿਰਸੇ ਦੇ ਖਿਲਾਫ਼ ਕ੍ਰਿਮੀਨਲ ਕੰਪਲੇਂਟ ਦਿੱਤੀ ਹੋਈ ਹੈ ਪਰਮਿੰਦਰ ਸਿੰਘ ਨੇ, ਜਿਹੜਾ ਕਹਿੰਦਾ ਕਿ ਫਤਿਹ TV 'ਚ ਪਰਮਿੰਦਰ ਸਿੰਘ ਨੇ ਕੀਤਾ। ਇਹ ਕ੍ਰਿਮੀਨਲ ਕੰਪਲੇਂਟ ਪਰਮਿੰਦਰ ਸਿੰਘ ਨੇ ਫਤਿਹ ਚੈਨਲ ਦੇ ਉਹਦੇ ਵਿੱਚ ਕਿ ਸਰਸਾ ਜੀ ਝੂਠ ਬੋਲ ਰਹੇ ਨੇ, ਮਿਸਗਾਈਡ ਕਰ ਰਹੇ ਨੇ, ਕਾਗਜ਼ ਛੁਪਾ ਰਹੇ ਨੇ, ਇਹ ਸਾਰੀ ਕੰਪਲੇਂਟ ਦਿੱਤੀ ਹੋਈ ਹੈ। ਮੈਨੂੰ ਇੱਕ ਸਵਾਲ ਪੁੱਛਿਆ ਗਿਆ ਕਿ ਮੇਰਾ PAC ਜੀਵਨ ਸਿੰਘ ਉਹਨੂੰ ਕਿੰਨੇ 4 ਲੱਖ ਰੁਪਇਆ, ਕਿੰਨਾ? 4-4.5 ਲੱਖ ਰੁਪਇਆ ਮਨਜੀਤ ਸਿੰਘ ਨੇ ਉਸਨੂੰ ਐਡਵਾਂਸ ਦਿੱਤਾ, ਜਿਹਦਾ ਕਿਸ਼ਤਾਂ 'ਚੋਂ ਕਟਾ ਰਿਹਾ, 1 ਲੱਖ ਰੁਪਏ ਤੋਂ ਘੱਟ ਰਹਿ ਗਿਆ। ਇਹ ਸਰਸੇ ਦਾ PA ਹੈ, ਇਹ ਸਰਸੇ ਦੇ PA ਦੇ ਨਾਂ ਦੇ ਉੱਤੇ ਇਹ ਸਿੰਗਲ ਸਾਈਨਾਂ 'ਤੇ 4 ਲੱਖ ਰੁਪਇਆ ਉਹਨੂੰ ਦਿੱਤਾ। ਮੈਂ ਤਾਂ ਜਿਹੜਾ ਦਿੱਤਾ ਹੋਏਗਾ ਪ੍ਰੋਪਰ ਸੈਂਕਸ਼ਨ 'ਚੋਂ, ਇਹ ਕਾਗਜ਼ ਲੈ ਲੈਣਾ, ਇਹ ਜਿਹੜਾ ਉਹਦਾ PA ਹੈਗਾ ਨਰਿੰਦਰ ਸਿੰਘ, 4 ਲੱਖ ਰੁਪਇਆ, 4 ਲੱਖ ਰੁਪਇਆ ਇਕੱਲੇ ਸਾਈਨਾਂ 'ਤੇ ਦਿੱਤਾ, ਅਤੇ ਟੋਟਲ ਉਹਨੂੰ ਕਿੰਨਾ ਗਿਆ ਹੋਇਆ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵਾਂ, ਜਿਹੜੇ ਬਿੱਲ ਪਾ ਕੇ ਇਹਨਾਂ ਨੇ ਕਿਤੇ ਐਡਜਸਟ ਕੀਤੇ ਹੋਣਗੇ ਨੇ। 38,21,000 ਰੁਪਇਆ, 38,21,000 ਰੁਪਇਆ ਦਸਤੀ ਸਾਰ ਸਿਰਸਾ ਸਾਹਿਬ, ਜਵਾਬ ਦਿਓ, ਇਹ ਕਾਹਦੇ ਗਏ ਸੀਗੇ? ਇਹਦਾ ਪੀਰੀਅਡ ਕੀ ਹੈ? ਜਿਹੜੇ ਤੁਸੀਂ ਪੋਸਟਾਂ ਦੇ ਬਿੱਲ ਦਿਖਾ ਰਹੇ ਹੋ 2017 ਫਰਵਰੀ ਮਾਰਚ ਅਪ੍ਰੈਲ ਦੇ, ਤੁਹਾਡੀਆਂ ਇਲੈਕਸ਼ਨਾਂ ਨੇ, ਇਹ ਪੋਸਟਰ ਕਿੱਥੇ ਲੱਗੇ ਸੀਗੇ ਜਿਹੜੇ ਉਹ ਬਿੱਲ ਪਾਏ ਦੇ? ਮੈਂ ਕਹਿੰਦਾ ਇੱਕ ਇੱਕ ਚੀਜ਼ ਦਾ ਜਵਾਬ ਇਹਨਾਂ ਦਾ ਸਾਡੇ ਕੋਲ ਹੈਗਾ, ਲੇਕਿਨ ਇਹ ਅੱਧੇ ਕਾਗਜ਼ ਦੇ ਰਹੇ ਨੇ। ਅਗਲੀ ਗੱਲ ਇਸ ਤੋਂ ਬਾਅਦ ਆ ਜਾਂਦਾ ਜੀ, ਇਹ PA ਦੇ AC, ਇਹ 50 ਲੱਖ ਤੋਂ ਉੱਤੇ ਦੇ AC ਉਹਦੇ PA ਨੇ ਦਿੱਤੇ ਨੇ, ਉਹਦੀ PA ਦੀ ਕੰਪਨੀ ਨੇ ਦਿੱਤੇ ਨੇ। ਸਰ ਜੀ ਜਵਾਬ ਦਿਓ, ਹੋਰ ਕੋਈ ਨਹੀਂ ਸੀਗਾ AC ਦੇਣ ਵਾਲਾ? ਇਹ ਕਹਿੰਦੇ ਕੋਲੋਂ ਲਏ ਨੇ? ਕਿਤਾਬਾਂ ਦੀ ਗੱਲ ਕੀਤੀ ਹੈ, ਕਿਤਾਬਾਂ ਦੇ ਸਾਰੇ ਰਿਕਾਰਡ ਪੁਲਿਸ ਕੋਲ ਜਮ੍ਹਾਂ ਨੇ, ਉਹ ਸਟੋਰ ਦੇ ਵਿੱਚ ਐਂਟਰੀਆਂ ਹੋਈਆਂ ਕਿ ਨਹੀਂ ਹੋਈਆਂ, ਕਿਤਾਬਾਂ ਆਈਆਂ ਕਿ ਨਹੀਂ ਆਈਆਂ, ਵੰਡੀਆਂ ਕਿਹਨੂੰ ਗਈਆਂ। ਇਹ ਹਰਮੀਤ ਸਿੰਘ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਖੁਦ ਮੰਨਿਆ ਸੀਗਾ, ਗੁਰਦੁਆਰਾ ਕਮੇਟੀ 'ਚ ਪ੍ਰੈਸ ਕਾਨਫਰੰਸ ਕੀਤੀ ਸੀਗੀ, ਇਹਦੀ ਡੇਟ ਸੀਗੀ 11 ਅਕਤੂਬਰ ਨੂੰ, 11 ਅਕਤੂਬਰ ਨੂੰ ਉਸਨੇ ਕਿਹਾ ਕਿ ਹਾਂ। ਇਹ ਹੁਣ ਅਗਲੀ ਗੱਲ ਸੁਣ ਲਓ, ਇਹ ਜਿਹੜੀਆਂ ਕਿਤਾਬਾਂ ਛਪੀਆਂ ਨਾ, ਇਹ ਸੁਣੋ। ਕਮੇਟੀ ਦੁਆਰਾ ਬੱਚੋਂ ਕੀ ਸਿੱਖ ਵਿਰਾਸਤ ਕੀ ਜਾਣਕਾਰੀ ਦੇਣੇ ਕੇ ਲਿਏ 30,000 ਪੁਸਤਕੋ ਕੋ ਖਰੀਦਨੇ ਕੇ ਕਮੇਟੀ ਕੇ ਮਹਾਸਚਿਵ ਮਨਜਿੰਦਰ ਸਿੰਘ ਸਿਰਸਾ ਨੇ 20 ਮਾਰਚ 2016 ਕੋ ਆਦੇਸ਼ ਪਰ 2 ਨਵੰਬਰ 2016 ਕੋ ਨਿਵੇਦਾ ਆਮੰਤਰਣ ਗੁਰੂ ਹਰਕ੍ਰਿਸ਼ਨ ਸਕੂਲ ਸੋਸਾਇਟੀ ਕੇ ਦੁਆਰਾ ਕੀ ਗਈ ਥੀ, ਜਿਸ ਕੋ 26 ਦਸੰਬਰ 2016 ਕੋ ਰੇਟ ਤੈਅ ਕੀਆ ਗਿਆ ਥਾ ਔਰ ਸੋਸਾਇਟੀ ਕੇ ਚੇਅਰਮੈਨ ਦੁਆਰਾ ਦੀ ਗਈ ਥੀ 10 ਫਰਵਰੀ। ਇਹ ਇਹਨੇ ਕਿਤਾਬਾਂ ਦਾ ਸਭ ਤੋਂ ਪਹਿਲਾ ਔਰਡਰ ਇਹਨੇ ਇਨੀਸ਼ੀਏਟ ਕੀਤਾ, ਸਭ ਤੋਂ ਪਹਿਲਾ ਔਰਡਰ ਜਿਹੜੀ ਕਿਤਾਬਾਂ ਦਾ ਰੌਲਾ ਪਾ ਰਿਹਾ। ਅੱਗੇ ਆਓ ਜੀ, ਕਿਹੜਾ? ਸਿੱਖ ਵਿਰਾਸਤ, ਸਿੱਖ ਵਿਰਾਸਤ, ਹਾਂ ਦੋਵੇਂ ਛੱਪੀਆਂ, ਇੱਕੋ ਹੀ ਨਾਮ ਹੈ, ਇੱਕੋ ਹੀ ਨਾਮ ਹੈ, ਹਾਂਜੀ ਇੱਕੋ ਹੀ ਹੈ, ਪਰਚੇਜ਼ ਆਰਡਰ ਇੱਕੋ ਹੀ ਹੈ।
ਔਰ ਉਸ ਪਰਚੇਜ਼ ਆਰਡਰ ਜਿਹੜਾ ਦੁਬਾਰਾ ਇਸ਼ੂ ਹੋਇਆ ਸੀ ਕਮੇਟੀ ਵੱਲੋਂ 2017 ਲਿਖਿਆ ਗਿਆ ਸੀਗਾ ਕਿ ਜਿਹੜੀ ਕਿਤਾਬ ਤੁਸੀਂ ਛਾਪੀ ਆ ਉਹਦੀ ਐਜੂਕੇਸ਼ਨ ਸੈੱਲ ਵਾਲੀ ਉਹੀ ਕਿਤਾਬ ਤੁਸੀਂ ਦੁਬਾਰਾ ਛਾਪ ਕੇ ਦੇ ਰਹੀ ਉਹਦੀ ਡਿਮਾਂਡ ਹੈ। ਅਗਲੀ ਗੱਲ ਇਹ ਕੀ ਹੈ ਜੀ, ਸਵਿਮਿੰਗ ਪੂਲ। ਹੁਣ ਦੇਖੋ ਸਵਿਮਿੰਗ ਪੂਲ ਇਸਨੇ ਹੈਲਥ ਕਲੱਬ ਦਿੱਤਾ ਬਸੰਤ ਵਿਹਾਰ 'ਚ ਔਰ ਕਹਿੰਦਾ ਕਿ ਮਨਜੀਤ ਸਿੰਘ ਦੇ ਗਿਆ, ਅਸੀਂ ਕਾਗਜ਼ ਮੰਗਦੇ ਹਾਂ ਸਾਨੂੰ ਕਾਗਜ਼ ਨਹੀਂ ਦੇ ਰਿਹਾ। ਔਰ ਜਦੋਂ ਅਸੀਂ ਇਹਦਾ ਖੁਲਾਸਾ ਕਰ ਦਿੱਤਾ ਅਸੀਂ ਵੀ ਫਿਰ ਇਹਦੇ ਉੱਤੇ ਫੋਰਸਿਸ ਨੇ ਕਲਾਈ 18 ਲੱਖ ਰੁਪਇਆ ਇਸਨੇ ਆਪਣੇ ਚੈੱਕ ਨਾਲ ਦੋ ਭਾਈ ਜਿਹੜੀ ਕੰਪਨੀ ਹੈ ਅਮਿਤ ਚੁੱਗ ਦੀ ਉਸਨੂੰ 18 ਲੱਖ ਰੁਪਇਆ ਦਿੱਤਾ ਸੀ ਇਹਨੇ ਦਿੱਤਾ ਸਿਰਸੇ ਨੇ ਔਰ ਇਹ ਉਹ ਆਪਣੇ ਐਫੀਡੇਵਿਟ 'ਚ ਲਿਖਦਾ ਜਦੋਂ ਇਲੈਕਸ਼ਨ ਲੜਦਾ ਔਰ ਉਹ 18 ਲੱਖ ਰੁਪਏ ਦੇ ਨਾਲ ਉੱਥੇ ਮਸ਼ੀਨਾਂ ਲੱਗਦੀਆਂ ਇਹ ਚੋਰੀ ਮੋਰੀ ਦੇ ਵਿੱਚੋਂ ਉਹਦੇ ਵਿੱਚ ਪਾਰਟਨਰ ਸੀਗਾ ਔਰ ਜਦੋਂ ਅਸੀਂ ਇਹ ਗੱਲ ਸਾਬਤ ਕਰਤੀ ਇਹ ਮੈਂ ਫੋਟੋ ਦਿਖਾ ਰਿਹਾ ਇਹ ਸੁਮੀਤ ਚੁੱਗ ਅਮਿਤ ਚੁੱਗ ਇਹ ਸਰਸੇ ਦੀ ਗੱਡੀ ਚਲਾ ਰਿਹਾ ਇਹ ਗੱਡੀ ਦਾ ਨੰਬਰ ਪੜ੍ਹ ਲਓ ਮਰਸਰੀ ਇਹ ਸਰਸੇ ਦੀ ਗੱਡੀ ਚਲਾ ਰਿਹਾ ਜਦੋਂ ਇਹ ਸਾਰਾ ਖੁਲਾਸਾ ਕੀਤਾ ਔਰ ਹਾਈਕੋਰਟ 'ਚ ਕੇਸ ਬੀਬੀ ਦਲਜੀਤ ਕੌਰ ਨੇ ਪਾਇਆ ਸੀ ਔਰ ਦਲਜੀਤ ਕੌਰ ਨੇ ਮੈਨੂੰ ਚਿੱਠੀ ਲਿਖੀ ਕਿ ਬਹੁਤ ਵੱਡਾ ਘਪਲਾ ਇਸ ਨੂੰ ਤੁਸੀਂ ਲਓ ਸਾਡੇ ਕੋਲ ਪੈਸੇ ਨਹੀਂ ਵਕੀਲਾਂ ਕੋਲ ਜਾਣ 'ਤੇ ਜਦੋਂ ਇਸ ਕੇਸ ਨੂੰ ਫੋਲੋਅਪ ਕੀਤਾ ਇਸਨੇ ਉੱਥੇ ਬੰਦ ਕਰਵਾ ਕੇ ਹੁਣ 2015 ਤੋਂ ਹੁਣ ਨਾ ਕੋਈ ਕਿਰਾਇਆ ਮਿਲਿਆ ਨਾ ਕੁਛ ਮਿਲਿਆ ਕਰੋੜਾਂ ਰੁਪਏ ਉੱਥੋਂ ਦੀ ਕੱਢ ਕੇ ਲੈ ਗਿਆ ਅਤੇ ਉੱਥੇ ਹੈਲਥ ਕਲੱਬ ਬੰਦ ਕਰਾਇਆ ਕਿਉਂਕਿ ਇਹਨੂੰ ਪਤਾ ਲੱਗਾ ਕਿ ਹੁਣ ਇਹ ਫਸ ਗਿਆ ਇਹਦੀ 18 ਲੱਖ ਰੁਪਏ ਦੀ ਟ੍ਰਾਂਜੈਕਸ਼ਨ ਉਸ ਬੰਦੇ ਨਾਲ ਸਾਬਤ ਹੋ ਗਈ ਜਿਸ ਬੰਦੇ ਨੂੰ ਤੂੰ ਠੇਕਾ ਦਿੱਤਾ ਸੀਗਾ ਇਹ ਮਰਸਡੀਜ਼ ਮਨਜਿੰਦਰ ਸਿੰਘ ਸਿਰਸੇ ਦੀ ਹੈ ਜਿਸ ਨੂੰ ਇਹ ਅਮਿਤ ਚੁੱਗ ਚਲਾਉਂਦਾ ਪਿਆ ਵੇ ਇਹ ਨੰਬਰ ਹੈਗਾ ਗੱਡੀ ਦਾ CH01AM8297 ਇਹ ਗੱਡੀ ਉਹਦੀ ਚਲਾ ਰਿਹਾ ਜਿਸ ਨੂੰ ਇਹਨੇ ਠੇਕਾ ਦਿੱਤਾ ਸੀ ਆ ਲਓ ਇਹ ਕਹਿੰਦਾ ਜੀ ਆਪਾਂ ਤਾਂ ਕਰੋੜੋਪਤੀ ਆਦਮੀ ਹਾਂ ਹਜ਼ਾਰਾਂ ਕਰੋੜ ਦੇ ਆਦਮੀ ਹਾਂ ਇਹ ਇਲੈਕਸ਼ਨ ਦੇ ਵਿੱਚ ਇਹ ਲੰਗਰ 42,500 ਰੁਪਏ ਦਾ ਬਿੱਲ ਪਾਇਆ ਔਰ ਬਿੱਲ ਕਿੱਥੇ ਲਿਖਦੇ ਕੀ ਨੇ ਲਿਖਦੇ ਨੇ ਕਿ ਲੰਗਰ 300 ਬੰਦਿਆਂ ਦਾ ਕਿੱਥੇ ਗੁਰਦੁਆਰਾ ਕਿਹੜਾ ਰਕਾਬਗੰਜ ਸਾਹਿਬ ਹੁਣ ਜਿੱਥੇ ਰਕਾਬਗੰਜ ਗੁਰੂ ਦਾ ਲੰਗਰ ਚੱਲਦਾ ਪਿਆ ਉੱਥੇ ਲੰਗਰ ਕਾਹਦੇ ਲਈ ਆਇਆ ਇਹਦੀ ਡੇਟ ਇਹਦੀ ਇਲੈਕਸ਼ਨ ਦੀ ਹੈ ਇਹ ਸਾਊਂਡ ਇਹ ਸਾਊਂਡ ਦਾ ਬਿੱਲ ਹੈ ਇਹ 25,000 ਰੁਪਏ ਦਾ 25,000 ਰੁਪਏ ਦਾ ਟੈਗੋਰ ਗਾਰਡਨ MCD ਹਾਲ ਦੇ ਵਿੱਚ ਆਪਣੀ ਇਲੈਕਸ਼ਨਾਂ ਦੇ ਦੌਰਾਨ ਇਹ ਸਾਊਂਡ ਦੇ ਬਿੱਲ ਪਾਏ ਰਹੇ ਇਹ ਤਾਂ ਸਾਡੇ ਕੋਲ ਕੁਛ ਆਏ ਨੇ ਅੰਦਰੋਂ ਪਤਾ ਨਹੀਂ ਕੀ ਕੁਛ ਗਾਇਬ ਕੀਤਾ ਹੋਇਆ ਇਹਨਾਂ ਨੇ ਇਹ ਬਿੱਲ ਇਹ ਵੀ ਇਕੱਲੇ ਸਾਈਨਾਂ 'ਤੇ ਹੈ ਇਸ 'ਤੇ ਕਿਸੇ 'ਤੇ ਮੇਰੇ ਸਾਈਨ ਨਹੀਂ ਨਾ ਇਸ 'ਤੇ ਮੇਰੇ ਸਾਈਨ ਹੈ ਇਹ ਆਪਣੇ ਸਾਈਨ ਕਰਕੇ ਇਸਨੇ ਇਹ ਸਮਾਨ ਕੱਢੇ ਨੇ 18-10-18-1 ਹੈਗੀ ਹੈ ਅਤੇ 12-11-13-1 ਹੈਗੀ ਹੈ ਸਾਡੇ ਕੋਲ ਤਾਂ ਹੁਣ ਆ ਰਹੇ ਕਾਗਜ਼ ਸਾਨੂੰ ਦੇਖੋ ਇਹ ਸਿਸਟਮ ਦਾ ਸਾਰੇ ਦਾ ਹੈੱਡ ਹੁੰਦਾ ਜਨਰਲ ਸੈਕਟਰੀ ਐਡਮਿਨਿਸਟ੍ਰੇਸ਼ਨ ਜਨਰਲ ਸੈਕਟਰੀ ਕੋਲ ਹੁੰਦੀ ਹੈ ਮੇਰੇ ਕੋਲ ਜਿਹੜਾ ਕਾਗਜ਼ ਆਉਂਦਾ ਮੇਰੇ ਸਾਈਨ 7ਵੇਂ ਨੰਬਰ 'ਤੇ ਹੁੰਦੇ ਨੇ ਜੇ ਮੈਂ ਚੋਰੀ ਕੀਤੀ ਤਾਂ 7 ਜਿਹੜੇ ਨੇ ਉਹ ਸਾਧ ਸੀਗੇ ਮੇਰੇ ਤੋਂ ਪਹਿਲੇ ਜਿਹੜੇ ਬੈਠੇ ਨੇ ਉਦੋਂ ਕਿਉਂ ਨਹੀਂ ਉਹ ਬੋਲੇ ਇਹ ਤਾਂ ਬਗੈਰ ਜਿਹੜੇ ਇਹਨਾਂ ਦੇ ਇਕੱਲਿਆਂ ਸਾਈਨਾਂ 'ਤੇ ਉਹਦੀ ਮੈਂ ਗੱਲ ਕਰਦਾ ਪਿਆ ਵਾਂ ਇਹ ਆਡਿਟ ਰਿਪੋਰਟ ਹੈ ਜੀ ਅਵਤਾਰ ਸਿੰਘ ਹਿੱਤ ਦੀ ਜਿਹੜਾ ਅਸੀਂ ਮੰਗਿਆ ਨਾ ਅੱਜ ਜਿਹੜਾ ਮੈਂ ਸਭ ਤੋਂ ਪਹਿਲੇ ਚਿੱਠੀ ਦਿਖਾਈ ਹੈ ਤੁਹਾਨੂੰ ਆਹ ਚਿੱਠੀ ਦਿਖਾਈ ਇਹ ਚਿੱਠੀ ਕਿਉਂ ਆਈ ਹੈ 2 ਕਰੋੜ ਰੁਪਇਆ ਟ੍ਰਾਂਸਫਰ ਕੀਤਾ 2 ਕਰੋੜ ਦੇ ਕਰੀਬ GTBIT ਤੋਂ ਉਹ ਉਸਦੀ ਉਹ ਆਡਿਟ ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਇਹਦੇ ਵਿੱਚੋਂ ਅਵਤਾਰ ਸਿੰਘ ਹਿੱਤ ਨੇ ਘਪਲੇ ਕੀਤੇ ਨੇ ਇਹਨੇ ਆਪਣੇ ਪਰਸਨਲ ਨਾਂ ਦੇ ਉੱਤੇ ਸਕੂਲ ਦੇ ਵਿੱਚ ਆਪਣੀ ਵਾਈਫ ਦੇ ਨਾਂ ਦੇ ਉੱਤੇ ਇਹ ਪੈਸੇ ਕੱਢੇ ਨੇ ਆਡਿਟ ਰਿਪੋਰਟ ਹੈ ਜਦੋਂ ਮੈਂ ਇਸ 'ਤੇ ਪ੍ਰੈਸ਼ਰ ਪਾਇਆ ਅਤੇ ਹਿੱਤ ਨੇ ਸਕੂਲ ਵੱਲੋਂ ਕਿਉਂਕਿ ਇਹਨਾਂ ਦਾ ਸੌਦਾ ਹੋ ਚੁੱਕਾ ਸੀਗਾ ਇਹਦੀ ਕਮੇਟੀ ਮੈਂ ਪੁੱਛਣਾ ਚਾਹੁੰਦਾ ਹਰਮੀਤ ਸਿੰਘ ਕਾਲਕਾ ਨੇ ਬਣਾਈ ਸੀ 3 ਮੈਂਬਰੀ ਕਮੇਟੀ ਜਿਹਦੇ ਵਿੱਚ ਕੌਣ ਕੌਣ ਸੀਗੇ ਹਰਿੰਦਰਪਾਲ ਸਵੀਟਾ ਅਤੇ ਰਾਜਾ ਓਮਕਾਰ ਸਿੰਘ ਉਹ ਕਮੇਟੀ ਦੀ ਰਿਪੋਰਟ ਕਿਹੜੇ ਡਸਟਬਿਨ 'ਚ ਚਲੀ ਗਈ ਕਿਉਂਕਿ ਤੁਸੀਂ ਜਨਰਲ ਸੈਕਟਰੀ ਬਣ ਗਿਆ ਔਰ ਉਹ ਪ੍ਰਧਾਨ ਬਣ ਗਿਆ ਅਤੇ ਸਕੂਲ ਵੇਚਤਾ ਹੈ ਇਹ ਉਸੇ ਦੀ ਹੈ ਸਕੂਲ ਮੈਂ ਸੈਲਰੀ ਕੀ ਦੇਰੀ ਔਰ ਇਹਨਾਂ ਦਾ ਕੰਮ ਇੱਦਾਂ ਚੱਲਦਾ ਪਿਆ ਉਹ ਕਿੱਥੇ ਜੀ ਉਹਦੇ ਕਾਗਜ਼ ਹੈ ਆਪਣੇ ਕੋਲ ਰਾਈਜ਼ਿੰਗ ਬਾਲਰ ਹੈ ਇਸ ਵੇਲੇ ਕੋਈ ਹਾਂਜੀ ਓਕੇ ਹਾਂ ਰਾਈਜ਼ਿੰਗ ਹਾਂਜੀ ਇਹ ਇੱਕ ਮਿੰਟ ਜੀ ਇਹ 14 ਸਵਾਲ ਅਸੀਂ ਇਹਨਾਂ ਨੂੰ ਲਿਖ ਕੇ ਭੇਜੇ ਜਦੋਂ ਇਹਨਾਂ ਨੇ ਜਨਰਲ ਹਾਊਸ ਬੁਲਾਇਆ ਨਾ ਜਦੋਂ ਇਹਨਾਂ ਨੇ ਜਨਰਲ ਹਾਊਸ ਬੁਲਾਇਆ ਜਨਰਲ ਹਾਊਸ 'ਚ ਅਸੀਂ ਇਹ 14 ਚਿੱਠੀਆਂ ਪਾਈਆਂ 1, 2, 3, 4 ਅਸੀਂ ਇਹ ਪਿਛਲੇ ਮਹੀਨੇ ਦੀ 31 ਤਰੀਕ ਨੂੰ ਦੇ ਦਿੱਤੀਆਂ ਕਿ ਇਹਦਾ ਸਾਨੂੰ ਜਵਾਬ ਦਿੱਤਾ ਜਾਵੇ ਇਹਦੇ 'ਚ ਸਾਰਾ ਕੁਛ ਹੈ ਵੇ ਇਹਦੇ 'ਚ ਰਾਈਜ਼ਿੰਗ ਬਾਲ ਹੈ
कि जेदे कोलो तू 1,17,00,000 रुपए दे उहदे चलाना ते ही साइन करके तुसी उस तो लवा लिया जिहड़ा 20,00,000 दा काम सीगा। इहदे च इक इक कपले दा इहनां तों जवाब मंगिया गया, इहनां ने सानू जवाब नहीं दिता। कल राती अद्धी राती मैंबरां दे घर इक इहनां ने पैकेट भेज दिता कि यह तुसी फड़ लो, सवेरे आके गल करो। लेकिन सवेरे सर हरजीत सिंह ने उन्हां दे हरेक साल दा जवाब दिता, उन्हां नूं पुछया गया कि तुसी जो कह रहे हो गलत कह रहे हो, लेकिन उत्थे नहीं इहनूं छड्ड दिओ, पॉइंट हो गया। सर चमन सिंह नूं पुछया गया कि तुसी 2,00,000 रुपया लै गए सी जी, इन्हां कहा 2,00,000 दा मैं हिसाब देता जिहड़े कैंडल मार्च होए सी, ते मैं इन्हां ने कहा मैं बठिंडे चला कि ਬਠਿੰਡੇ ਦੱਸਾਂ ਬਠਿੰਡੇ ਅਸੀਂ ਗਏ ਸੀ ਕੀ ਕਰਨ ਗਏ। ਨਾ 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 ਜੀ, ਇਹ ਮੁੱਕ ਗਿਆ ਮੁੱਕ ਗਿਆ, ਇਹ ਤੁਹਾਡਾ ਪੁਆਇੰਟ ਮੁੱਕ ਗਿਆ। ਚਮਨ ਸਿੰਘ ਜੀ, ਤੁਹਾਡੇ ਤੋਂ ਕੋਈ ਗੱਲ ਹੀ ਹੈ ਨਹੀਂ ਗੀ, ਤੁਹਾਡੇ ਤੋਂ ਕੋਈ ਗੱਲ ਹੀ ਹੈ ਨਹੀਂ ਗੀ। ਮੈਂ ਸਮਝਦਾ ਵਾਂ ਕਿ ਇਹ ਟੋਟਲ ਘਪਲੇ ਜਿਹੜੇ ਇਹਨਾਂ ਨੇ ਕੀਤੇ ਨੇ। ਹਾਂ, ਹੁਣ ਆ ਜਾਓ ਮੇਰੀ ਗੱਲ 'ਤੇ। ਇਹਨਾਂ ਨੇ ਅੱਜ ਮੈਨੂੰ ਜਨਰਲ ਹਾਊਸ ਦੇ ਵਿੱਚ ਮੈਜੋਰਟੀ ਇਹਨਾਂ ਕੋਲ ਹੈ, ਇਹਨਾਂ ਨੇ ਮੈਨੂੰ ਕੱਢਿਆ ਔਰ ਇਹ ਆਖਿਆ ਕਿ ਤੇਰੀ ਮੈਂਬਰਸ਼ਿਪ ਅਸੀਂ ਰੱਦ ਕਰਦੇ ਹਾਂ। ਮੇਰਾ ਸਵਾਲ ਇੱਕੋ ਹੈ, ਫਰਜ਼ ਕਰ ਲਓ ਪਾਰਲੀਮੈਂਟ ਦੇ ਵਿੱਚ 450 MP ਨੇ, 450 ਦੇ ਵਿੱਚੋਂ 449 ਮੋਦੀ ਸਾਹਿਬ ਦੇ ਨੇ, ਅਤੇ ਉਹ ਸੋਨੀਆ ਗਾਂਧੀ ਇਕੱਲੀ ਹੈ, ਉਹਦੀ ਮੈਂਬਰਸ਼ਿਪ ਰੱਦ ਕਰ ਸਕਦੇ? ਕੋਈ ਕਾਨੂੰਨ ਹੈ, ਕੋਈ ਐਕਟ ਹੈ? ਕਿਉਂਕਿ ਉਹਨਾਂ ਨੂੰ ਮਾਸਿਸ ਨੇ ਚੁਣਿਆ। ਤੁਸੀਂ ਇਹ ਮੀਡੀਆ ਟ੍ਰਾਇਲ ਕਰਨ ਵਾਸਤੇ, ਕਿਸ ਲਈ? ਕਿਉਂਕਿ ਲੋਕਾਂ ਨੇ ਤੁਹਾਨੂੰ ਨਕਾਰਤਾ, ਬਾਣੀ ਤੁਸੀਂ ਪੁੱਠੀ ਪੜ੍ਹਦੇ ਹੋ, ਬੀਜੇਪੀ ਨੇ ਤੁਹਾਨੂੰ ਟਿਕਟਾਂ ਨਹੀਂ ਦਿੱਤੀਆਂ। ਦਿੱਲੀ ਗੁਰਦੁਆਰਾ ਕਮੇਟੀ ਦੇ ਵਿੱਚ ਜੇ ਕਿਤੇ ਕੋਈ ਫੰਕਸ਼ਨ ਕਰਨਾ ਹੋਵੇ, ਤੁਸੀਂ ਸਟਾਫ ਨੂੰ ਬਿਠਾ ਕੇ ਕਰਦੇ ਹੋ। ਮੈਂ ਸਮਝਦਾ ਵਾਂ ਕਿ ਤੁਸੀਂ ਅੱਜ ਇਹ ਇਸ ਲਈ ਕੀਤਾ ਕਿ ਲੋਕਾਂ ਦਾ ਧਿਆਨ ਹਟਾਉਣ ਲਈ। ਮੈਨੂੰ ਕੋਈ ਕਾਨੂੰਨ ਨਹੀਂ ਹੈ ਦਿੱਲੀ ਗੁਰਦੁਆਰਾ ਐਕਟ 1971 ਦੇ ਵਿੱਚ ਕਿਸੇ ਚੁਣੇ ਹੋਏ ਮੈਂਬਰ ਨੂੰ ਕੱਢੇ ਜਾਣ ਦਾ। ਮੇਰੇ 'ਤੇ 1 ਰੁਪਿਆ ਵੀ ਸਾਬਤ ਹੋਏਗਾ, ਮੈਂ 2 ਰੁਪਏ ਜਮ੍ਹਾਂ ਕਰਾਵਾਂਗਾ ਦਿੱਲੀ ਗੁਰਦੁਆਰਾ ਕਮੇਟੀ 'ਚ। ਇਹ ਝੂਠੇ ਇਲਜ਼ਾਮਾਂ ਤੋਂ ਨਹੀਂ ਡਰਦਾ, ਲੇਕਿਨ ਤੁਹਾਡੇ ਕੋਲ ਨਾ ਕੋਈ ਕਾਨੂੰਨ ਹੈ, ਨਾ ਤੁਸੀਂ ਕੱਢ ਸਕਦੇ ਹੋ। ਅੱਜ ਦੀ ਸਾਰੀ ਤੁਹਾਡੀ ਕਾਰਵਾਈ ਜਿਹੜੀ ਹੈ ਉਹ ਫਿਰਵਲਸ ਸੀ, ਉਹ ਅਨਕੋਨਸਟੀਟਿਊਸ਼ਨਲ ਸੀ, ਉਹ ਦਿੱਲੀ ਗੁਰਦੁਆਰਾ ਐਕਟ ਦੇ ਖਿਲਾਫ ਸੀ। ਇਹ ਸਰਸਾ ਕਹਿ ਰਿਹਾ ਨਾ ਜੀ, ਐਕਟ ਨਹੀਂ ਕਹਿੰਦਾ, ਐਕਟ ਪਾਰਲੀਮੈਂਟ 'ਚ ਬਣਿਆ ਸੀਗਾ। ਹਾਂਜੀ, ਮੈਨੂੰ ਸਟੈਪ ਲੈਣ ਦੀ ਲੋੜ ਨਹੀਂ, ਮੈਂ ਗੁਰਦੁਆਰਾ ਕਮੇਟੀ ਵੈਸੇ ਹੀ ਡਿਜ਼ਾਈਨ ਦੇ ਦਿੱਤਾ ਸੀਗਾ। ਲੇਕਿਨ ਹਾਂ, ਜਿਹੜਾ ਇਹਨਾਂ ਨੇ ਇਲੀਗਲ ਕੰਮ ਕੀਤਾ, ਇਹਨਾਂ ਨੇ ਹੁਣ ਇਹ ਡਾਇਰੈਕਟਰ ਗੁਰਦੁਆਰਾ ਕਮਿਸ਼ਨ ਨੂੰ ਭੇਜਣਗੇ, ਉੱਥੋਂ ਦੀ ਜਵਾਬ ਆ ਜਾਏਗਾ ਕਿ ਜੇ ਐਕਟ ਹੈਗਾ ਕਿ ਨਹੀਂ ਹੈਗਾ। ਔਰ ਉਹ ਲੜਾਈ ਜੇ ਮੈਨੂੰ ਲੀਗਲ ਸਾਬਤ ਕਰਨਾ ਪਿਆ ਕਿ ਇਹਨਾਂ ਨੇ ਗਲਤ ਕੀਤਾ, ਤਾਂ ਮੈਂ ਲੀਗਲ ਲੜਾਈ ਲੜਾਂਗਾ, ਭਾਵੇਂ ਕਿਤੇ ਲੜਨੀ ਪਈ। ਜਿਹੜੀਆਂ ਚੀਜ਼ਾਂ ਮੇਰੀ ਨੌਲੇਜ ਹੈਗੀਆਂ ਸੀਗੀਆਂ, ਮੇਰੇ ਦਸਤਖਤ ਹੈ ਨੇ। ਜਿਹੜੀਆਂ ਮੇਰੀ ਨੌਲੇਜ 'ਚ ਨਹੀਂ ਨੇ, ਉਹ ਮੇਰੇ ਦਸਤਖਤ ਉਹਨਾਂ ਦੇ ਉੱਤੇ ਨਹੀਂ ਨੇ। ਮੈਂ ਉਹੀ ਕਰ ਰਿਹਾ 100 ਹੁਣ ਸਰਨਾ, ਮੇਰੀ ਗੱਲ ਦੱਸੋ, ਮੇਰੇ 'ਤੇ ਮੁਕੱਦਮਾ ਪਿਆ, ਮੇਰੇ 'ਤੇ FIR ਨਹੀਂ ਹੋਈ ਸੀ, ਮੈਂ ਰਿਜ਼ਾਈਨ ਕਰਕੇ ਬਾਹਰ ਆ ਗਿਆ। ਸਰਨਾ ਸਾਹਿਬ ਨੇ ਕੇਸ ਪਾਇਆ 1,17,00,000 ਦਾ, 1 ਤਾਂ ਤਰਪਾਲਾਂ ਦਾ, 1,98,00,000 ਦਾ। ਇਹ ਕਿਉਂ ਨਹੀਂ ਅਸਤੀਫਾ ਦੇ ਰਹੇ? ਇਹ ਡੇਟਿਆਂ ਕਿਉਂ ਲਈ ਜਾ ਰਹੇ ਨੇ? ਦੂਜੀ ਗੱਲ, ਹੁਣੇ ਇਹ ਇੱਥੇ 18 ਚੈਨਲ ਵਾਲੇ ਬੈਠੇ ਨੇ, ਉਹਨਾਂ ਨੂੰ ਕਹਿੰਦੇ ਜੀ ਕਿ ਚਮਨ ਸਿੰਘ ਵੀ ਅਤੇ ਹਰਜੀਤ ਸਿੰਘ ਵੀ ਅਤੇ ਸਰਨਾ ਸਾਹਿਬ ਦੇ ਮੈਂਬਰ ਸਾਈਨ ਕਰ ਗਏ ਨੇ ਕਿ ਮਨਜੀਤ ਸਿੰਘ ਨੂੰ ਬਰਖਾਸਤ ਕਰ ਦਿੱਤਾ ਜਾਵੇ। ਉਹਨਾਂ ਨੇ ਬਿਆਨ ਦੇ ਦਿੱਤੇ ਅਸੀਂ ਦੇ ਕੇ ਬੈਠਾ ਸਾਹਮਣੇ, ਪੁੱਛੋ ਕੌਣ ਕਹਿੰਦਾ ਮੈਂ ਕਿੱਥੇ ਉਹਨਾਂ ਨੇ ਮੇਰੀ ਸੁਣੋ, ਉਹਨਾਂ ਨੇ ਆਪ ਲਿਖ ਰਹੇ ਨੇ ਮਿਨਟਸ, ਉਹ ਮਿਨਟਸ ਜੋ ਮਰਜ਼ੀ ਬਣਾ ਦੇ। ਗੱਲ ਇਹ ਹੈ ਕਿ ਮੈਂ ਕੋਈ ਨਹੀਂ ਕਿਹਾ ਨਾ ਸਪੋਰਟ ਕੀਤੀ ਹੈ ਕਿ ਮਨਜੀਤ ਸਿੰਘ ਦੀ ਮੈਂਬਰੀ ਖਾਰਜ ਕੀਤੀ ਜਾਵੇ। ਇਸ ਕਰਕੇ ਜੋ ਬੋਲ ਰਹੇ ਬਿਲਕੁਲ ਝੂਠ ਬੋਲ ਰਿਹਾ ਗਿਆ ਕਿ ਅਸੀਂ ਸਪੋਰਟ ਕੀਤੀ ਹੈਗੀ ਹੈ। ਇਸ ਕਰਕੇ ਇਹ ਗੱਲਾਂ ਗੁੰਮਰਾਹ ਕਰਨ ਵਾਲੀਆਂ ਹੈਗੀਆਂ। ਜਿਹੜਾ ਬੰਦਾ ਗੁੰਮਰਾਹ ਕਰਦਾ ਉਹਦਾ ਕਿੰਨਾ ਕੁ ਮਿਆਰ ਆ, ਤੁਸੀਂ ਗੱਲ ਸਮਝ ਸਕਦੇ ਹੋ? ਮੈਂ ਸਮਝਦਾ ਕੋਠੇ ਚੜ੍ਹ ਕੇ ਉੱਚੀ ਉੱਚੀ ਆਵਾਜ਼ਾਂ 'ਚ ਬੋਲਣ, ਜਿੱਦਾਂ ਅਜ਼ਾਨਾਂ ਹੁੰਦੀਆਂ ਨੇ ਨਾ, ਮੈਂ ਉਹਨਾਂ ਨੂੰ ਜੀਆਂ ਆਖਦਾ, ਅਖਬਾਰਾਂ ਦੇ ਫਰੰਟ ਪੇਜ 'ਤੇ ਲਵਾਉਣ, ਤੁਹਾਡੇ ਸਾਰੇ ਚੈਨਲਾਂ 'ਚ ਦੇਣ। ਮੈਂ ਲੋਕਾਂ ਦੀ ਕਚਹਿਰੀ 'ਚ ਜਾਵਾਂਗਾ, ਔਰ ਲੋਕਾਂ ਦੀ ਕਚਹਿਰੀ 'ਚ ਜਦੋਂ ਮੈਂ ਜਾਂਦਾ, ਮੈਂ ਪ੍ਰੋਗਰਾਮ ਕਰਦਾ, ਹਜ਼ਾਰਾਂ ਲੋਕ ਆਉਂਦੇ ਨੇ, ਇਹ ਗੁਰਦੁਆਰੇ ਦਾ ਸਟਾਫ ਲੈ ਕੇ ਜਾਂਦੇ ਨੇ। ਇਹ ਇਲੈਕਸ਼ਨ ਹੋਈ ਹੈ ਸੈਟਰਡੇ ਨੂੰ, ਉਸ ਤੋਂ ਪਹਿਲਾਂ ਜਿਹੜਾ ਇਤਵਾਰ ਪੈਂਦਾ, ਅਮਿਤ ਸ਼ਾਹ ਜੀ ਨੇ ਆਉਣੀ ਸੀ ਕਿਸੇ ਰਜੌਰੀ ਗਾਰਡਨ ਜਿੱਥੋਂ ਇਹ ਸਿਟਿੰਗ MLA ਸੀਗਾ, ਉੱਥੇ 200 ਬੰਦਾ ਗੁਰਦੁਆਰਾ ਕਮੇਟੀ ਦਾ ਟਰੱਕ ਕਰ ਭਰ ਕੇ ਭੇਜਦਾ। ਤੁਸੀਂ ਖਾਲੀ ਇਹਨਾਂ ਨੂੰ ਨਾ ਭੇਜੋ, ਤੁਸੀਂ ਪ੍ਰਾਈਮ ਮਿਨਿਸਟਰ ਨੂੰ ਭੇਜੋ, ਤੁਸੀਂ UNO 'ਚ ਭੇਜੋ,
ਤੁਸੀਂ ਉਹ ਆ ਰਿਹਾ ਪ੍ਰਧਾਨ ਮੰਤਰੀ ਉੱਥੋਂ ਦਾ ਰਾਸ਼ਟਰਪਤੀ ਅਮਰੀਕਾ ਦਾ, ਤੁਸੀਂ ਉਹਨੂੰ ਵੀ ਦੇ ਦਿਓ ਕਿ ਮਨਜੀਤ ਸਿੰਘ ਜੀ ਕੇ ਚੋਰ ਹੈ। ਮੈਨੂੰ ਇਹਨਾਂ ਗੱਲਾਂ ਦਾ ਫਰਕ ਨਹੀਂ ਪੈਂਦਾ, ਚੋਰ ਉਦਣ ਹੋਊਗਾ ਜਿੱਦਣ ਕਾਨੂੰਨੀ ਤੌਰ 'ਤੇ ਕਿਹਾ ਜਾਏਗਾ। ਦੂਜੀ ਗੱਲ, ਨਗਰ ਕੀਰਤਨ, ਅਕਾਲ ਤਖ਼ਤ ਨੇ ਕੀ ਕਿਹਾ ਸੀ ਕਿ ਤੁਸੀਂ ਕਿੰਨੇ ਪੈਸੇ ਇਕੱਠੇ ਕੀਤੇ ਤੁਸੀਂ? ਉਹ ਯਾਰ, ਤੁਸੀਂ ਤਾਂ ਸੋਨਾ ਲਵਾ ਲਿਆ ਬੰਦਿਆਂ ਦਾ, ਤੁਸੀਂ ਉਹਨਾਂ ਨੂੰ ਭਾਵਕ ਕਰਕੇ ਸੋਨਾ ਉਤਰਵਾ ਲਿਆ, ਜਿਹੜਾ ਨਗਰ ਕੀਰਤਨ ਦੀ ਪਰਮਿਸ਼ਨ ਨਹੀਂ ਸੀ ਕਿਉਂਕਿ ਸੰਦੇ ਨੂੰ ਪਰਮਿਸ਼ਨ ਮਿਲ ਗਈ ਤੁਸੀਂ ਖਰਾਬ ਕਰਨਾ ਸੀ, ਤੁਸੀਂ ਉਹਦਾ ਹਿਸਾਬ ਦਿੱਤਾ, ਤੁਸੀਂ ਉਹਦੇ ਪੋਸਟਰ ਲਾਏ, ਤੁਸੀਂ ਅਕਾਲ ਤਖ਼ਤ ਦੀ ਧੱਜੀਆਂ ਉਦੋਂ ਉਡਾਈਆਂ। ਅਤੇ ਅੱਜ ਮੈਂ ਸਮਝਦਾ ਇਸ ਚਿੱਠੀ ਤੋਂ ਤਾਂ ਸਭ ਤੋਂ ਜ਼ਿਆਦਾ ਤੁਸੀਂ ਧੱਜੀਆਂ ਉਡਾਤੀਆਂ ਜਦੋਂ ਅਵਤਾਰ ਸਿੰਘ ਹਿੱਤ ਨੂੰ ਤੁਸੀਂ ਸਕੂਲ ਦੇ ਦਿੱਤਾ, ਕਿਉਂ ਸਕੂਲ ਦੇ ਦਿੱਤਾ? ਕਿ ਤੁਸੀਂ ਦੋਵੇਂ ਪ੍ਰਧਾਨ ਸਕੱਤਰ ਬਣ ਜਾਓ, ਹਿੱਤ ਪੰਗਾ ਨਾ ਪਾਵੇ ਤੁਹਾਡੇ ਨਾਲ। ਕਿਹੜੀ ਅਕਾਲ ਤਖ਼ਤ ਸਾਹਿਬ? ਚਲੋ ਮੈਂ ਤੁਹਾਡੀ ਗੱਲ ਮੰਨ ਲਈ ਜੀ, ਮੈਂ ਇੱਕ ਮਿੰਟ ਜੀ ਤੁਹਾਡੀ ਗੱਲ ਮੈਂ ਮੰਨ ਲਈ। ਨਹੀਂ ਨਹੀਂ ਮੈਂ ਤੁਹਾਡੀ ਗੱਲ ਮੰਨ ਲਈ ਜੀ, ਉਹਨਾਂ ਨੇ ਜਵਾਬ ਭੇਜ ਦਿੱਤਾ ਸੀਗਾ, ਲੇਕਿਨ ਮੈਨੂੰ ਇਹ ਦੱਸੋ ਅਕਾਲ ਤਖ਼ਤ ਨੇ ਕੀ ਕਿਹਾ ਸੀ ਮੀਡੀਆ 'ਚ? ਤੁਸੀਂ ਰਿਪੋਰਟ ਕੀਤਾ ਸੀ ਕਿ ਜਨਤਕ ਕਰੋ, ਗੁਰਦੁਆਰਿਆਂ 'ਚ ਪੋਸਟਰ ਲਾਓ। ਤੁਸੀਂ ਉਹ ਪੋਸਟਰ ਨਹੀਂ ਲਾਏ ਜਿਹੜੀ ਤੁਸੀਂ ਸੋਨਾ ਚੋਰੀ ਕੀਤੀ ਹੈ? ਮਨਜੀਤ ਸਿੰਘ ਦੇ ਜੀ ਸਦਕੇ ਲਾ ਦਿਓ, ਪੂਰੀ ਖੁੱਲ੍ਹੀ ਛੂਟ ਹੈ, ਜੀ ਸਦਕੇ ਲਾ ਦਿਓ ਮਨਜੀਤ ਸਿੰਘ ਦੇ ਪੋਸਟਰ, ਆਪਣੇ ਨਾਲ ਲਾਉਣਾ ਜਿਹੜੀ ਤੁਸੀਂ ਚੋਰੀ ਕੀਤੀ ਹੈ। ਸੰਗਤ ਫੈਸਲਾ ਕਰ ਦੇਗੀ ਕਿ ਮਨਜੀਤ ਸਿੰਘ ਚੋਰ ਹੈ ਕਿ ਤੁਸੀਂ ਚੋਰ ਹੋ, ਕਿ ਉਹ ਚੋਰ ਨੇ ਵੱਡੀਆਂ ਕੋਠੀਆਂ 'ਚ ਬੈਠੇ ਨੇ ਜਿਹੜੇ ਗੁਰੂ ਦੀ ਗੋਲਕ 'ਚੋਂ ਫੰਕਸ਼ਨ ਕਰਦੇ ਨੇ। ਦਿੱਲੀ ਗੁਰਦੁਆਰਾ ਕਮੇਟੀ ਨੇ ਬਾਬਾ ਹਰਨਾਮ ਸਿੰਘ ਜੀ ਨੂੰ ਕਾਰ ਸੇਵਾ ਦਿੱਤੀ ਸੀ ਸੋਨੇ ਦਾ ਦਰਵਾਜ਼ਾ ਲਗਾਉਣ ਦੀ। ਬਾਬਾ ਜੀ ਨੂੰ ਕਾਰ ਸੇਵਾ ਦਿੱਤੀ ਸੀਗੀ ਬੰਗਲਾ ਸਾਹਿਬ ਦੇ ਪਿੱਛੇ ਸਾਰੀ ਪੈਰੀਫਰੀ ਬਣਾਉਣ ਦੀ, ਉਹਨਾਂ ਨੂੰ ਸੇਵਾ ਦਿੱਤੀ ਸੀ ਪਿਛਲੇ ਗੇਟ ਬਣਾਉਣ ਦੀ, ਉਹਨਾਂ ਨੂੰ ਸੇਵਾ ਦਿੱਤੀ ਸੀਗੀ ਅੰਮ੍ਰਿਤਸਰ ਦੀ ਟੋਟਲ ਸਰਾਂ ਨੂੰ ਰੈਨੋਵੇਟ ਕਰਨ ਦੀ, ਉਹਨਾਂ ਨੂੰ ਸੇਵਾ ਦਿੱਤੀ ਹੋਈ ਸੀਗੀ, ਉਹਨਾਂ ਨੂੰ ਸੇਵਾ ਦਿੱਤੀ ਹੋਈ ਸੀਗੀ ਜਿਹੜਾ ਥੜਾ ਸਾਹਿਬ ਦੀ ਸੇਵਾ ਸੋਨੇ ਦੀ ਉਹਨਾਂ ਨੂੰ ਮਿਲੀ ਸੀ, ਜਿਹਦੇ ਵਿੱਚ ਉਹਨਾਂ ਦੇ ਕੁਝ ਤਕਰੀਬਨ ਮੇਰਾ ਖਿਆਲ ਹੈ ਕਿ ਘੱਟੋ ਘੱਟ ਵੀ 15 ਕਰੋੜ ਦੀ ਕਾਰ ਸੇਵਾ ਹੋਈ ਹੈ। ਉਹਦੇ ਵਿੱਚ ਜੇ ਸ਼ਰਧਾਲੂਆਂ ਨੇ ਸੋਨਾ ਦਿੱਤਾ ਤਾਂ ਉਹ ਵੀ ਉਹਨਾਂ ਨੂੰ ਦਿੱਤਾ ਗਿਆ, ਜੇ ਇਹ ਪੈਸਾ ਉਹਨਾਂ ਨੇ ਦਿੱਤਾ ਉਹ ਆਪ ਕੋਰਟ ਦੇ ਵਿੱਚ ਪੁਲਿਸ ਦੇ ਅੱਗੇ ਗਵਾਹੀ ਦੇ ਕੇ ਗਏ ਨੇ, ਮੈਂ ਰਿਸੀਵ ਕੀਤਾ, ਹੋਰ ਕੀ ਪੁੱਛਣਾ ਚਾਹੁੰਦੇ ਹੋ? 5 ਲੱਖ ਰੁਪਏ ਕੈਸ਼ ਦਿੱਤਾ ਸੀ ਜੀ, ਕੈਸ਼ ਉਹਦਾ ਪ੍ਰੋਸੀਜਰ ਜੋ ਗੁਰਦੁਆਰਾ ਕਮੇਟੀ ਦਾ ਹੁੰਦਾ, ਜਿਸ ਤਰੀਕੇ ਨਾਲ ਆਰਡਰ ਕੀਤਾ ਜਾਂਦਾ ਉਹ ਆਰਡਰ ਕਰਕੇ ਉਹ ਪ੍ਰੋਸੀਜਰ ਫੋਲੋ ਕੀਤਾ ਗਿਆ, ਸਿਰ ਨੂੰ ਪੈਸੇ ਦਿੱਤੇ ਗਏ ਸੀ। ਬਿਲਕੁਲ ਹੁੰਦੀ ਉਹਦੇ ਸੀਗੇ, ਸਿਰਸਾ ਉਸ ਵੇਲੇ ਆਪ ਛੁੱਟੀ 'ਤੇ ਸੀਗਾ, ਉਸ ਵੇਲੇ ਅਮਰਜੀਤ ਸਿੰਘ ਪੱਪੂ ਸੀਗੇ। ਤਾਂ ਗਲੋਬ ਐਡਵਾਈਸ ਓਵਰਸੀਜ਼ ਐਜੂਕੇਸ਼ਨ ਅਤੇ ਇਮੀਗ੍ਰੇਸ਼ਨ ਕੰਪਨੀ ਹੈਗੀ ਹੈ, ਸਾਨੂੰ 35 ਸਾਲ ਦਾ ਐਕਸਪੀਰੀਅੰਸ ਹੈ। ਅਸੀਂ ਬੱਚਿਆਂ ਨੂੰ ਉਹਨਾਂ ਦੇ ਪ੍ਰੋਗਰਾਮ ਸਿਲੈਕਸ਼ਨ ਅਤੇ ਸਕੋਲਰਸ਼ਿਪਸ ਵਿੱਚ ਹੈਲਪ ਕਰਦੇ ਹਾਂ। ਅਸੀਂ ਬੱਚਿਆਂ ਨੂੰ ਅਪ ਟੂ 50 ਲੱਖ ਤੱਕ ਸਕੋਲਰਸ਼ਿਪਸ ਲੈ ਕੇ ਦਿੱਤੀਆਂ ਹੋਈਆਂ ਨੇ। ਅਸੀਂ ਬੱਚਿਆਂ ਦੇ ਵੀਜ਼ਾ, LORs, SOP 'ਚ ਹੈਲਪ ਕਰਦੇ ਹਾਂ, ਅਤੇ ਪੋਸਟ ਲੈਂਡਿੰਗ ਸਰਵਿਸਿਜ਼ ਵਿੱਚ ਏਅਰਪੋਰਟ ਪਿਕਅਪ ਅਤੇ ਉਹਨਾਂ ਦੀ ਟੈਂਪਰੇਰੀ ਅਕੋਮੋਡੇਸ਼ਨ ਦਾ ਇੰਤਜ਼ਾਮ ਵੀ ਕਰਨੇ ਹਾਂ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ।